अस्सलाम वालेकुम मेरे सब देखने वालों को मेरे किचन में महरू के किचन में महरू का सलाम। आज मैं आपको जो बना के दिखाने लगी हूँ ये बहुत ही ज़बरदस्त किस्म की चाय है। बच्चों के लिए, बड़ों के लिए, सबके लिए बहुत अच्छी है। यहाँ मैंने 2 लौंग, मोटी इलायची के 2 दाने लेने हैं, थोड़ी सी सौंफ, थोड़ी सी दालचीनी और अदरक को हमने बारीक बारीक काट के छोटे छोटे टोटे कर लेने ने काट के। ਤੇ ਨਾਲੇ ਥੋੜਾ ਜਿਹਾ ਪੁਦੀਨਾ ਵੀ ਹੈ। ਪੁਦੀਨੇ ਨੂੰ ਆਪਾਂ ਬਿਲਕੁਲ ਐਂਡ ਵਿੱਚ ਇਸਤੇਮਾਲ ਕਰਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਸੁੱਟਾਂਗੇ ਪਾਣੀ ਦੇ ਵਿੱਚ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਇਕੱਠੇ ਸੁੱਟ ਦੇਣਾ ਹੈ। ਬਸ ਇੱਕ ਪੁਦੀਨਾ ਜਿਹੜਾ ਉਹਨੂੰ ਤੁਸੀਂ ਨਹੀਂ ਸੁੱਟਣਾ ਵਿੱਚ ਨਾ। ਤੇ ਇਹਨੂੰ ਪੱਕਣ ਵਾਸਤੇ ਰੱਖ ਦੇਣਾ ਢੱਕਣ ਦੇ ਕੇ ਚੰਗੀ ਤਰ੍ਹਾਂ ਤਕਰੀਬਨ 10 ਤੋਂ 15 ਮਿੰਟ ਤੁਸੀਂ ਇਹਨੂੰ ਪਕਾ ਕੇ ਇਹਦਾ ਚੰਗੀ ਤਰ੍ਹਾਂ ਸਾਰਾ ਅਸਰ ਜਿਹੜਾ ਨਾ ਪਾਣੀ ਦੇ ਵਿੱਚ ਨਿਕਲ ਜਾਵੇ ਤੇ ਕਲਰ ਵੀ ਨਿਕਲ ਆਵੇ ਸੋਹਣਾ। ਤੇ ਫਿਰ ਐਂਡ 'ਚ ਆਪਾਂ ਇਹਨੂੰ ਪੁਦੀਨਾ ਪਾਵਾਂਗੇ ਤੇ ਪੁਦੀਨਾ ਜਿਹੜਾ ਹੈ ਚੁੱਲ੍ਹਾ ਬੰਦ ਕਰਕੇ ਤੇ ਫਿਰ ਉਹਦੇ ਵਿੱਚ ਪਾਣੀ 'ਚ ਪੁਦੀਨਾ ਸੁੱਟ ਕੇ ਤੇ ਉੱਤੇ ਸਿਰਫ 2 ਮਿੰਟ ਵਾਸਤੇ ਢੱਕਣ ਦੇਵਾਂਗੇ ਤੇ ਫਿਰ ਉਹਨੂੰ ਲਾ ਲੈਣਾ ਠੀਕ ਹੈ। ਤੇ ਇਹਦਾ ਸੋਹਣੇ ਕਲਰ ਵਾਲੀ ਬਹੁਤ ਹੀ ਸੋਹਣੀ ਖੁਸ਼ਬੂਆਂ ਵਾਲੀ ਜਿਹੜੀ ਹੈ ਇਹ ਚਾਹ ਬਣ ਜਾਵੇਗੀ। ਤੇ ਜਿਹੜਾ ਨਾ ਇਹਨੂੰ ਪੀਣ ਵਾਲੇ ਵੀ ਬੜੇ ਖੁਸ਼ ਹੋ ਕੇ ਤੇ ਨੱਸ ਕੇ ਦੌੜ ਕੇ ਪੀਣ ਵਾਸਤੇ ਆਉਣਗੇ। ਤੇ ਜਿਹੜਾ ਵਾ ਨਾ ਇੱਥੇ ਮੈਂ ਜਿਹੜਾ ਨਾ ਸੋਹਣੇ ਜਿਹੇ ਕੱਪ ਕੱਢੇ ਨੇ ਬੱਚਿਆਂ ਵਾਸਤੇ ਤਾਂ ਕਿ ਜਦੋਂ ਉਹਨਾਂ ਨੂੰ ਦੇਵਾਂ ਸੋਹਣੇ ਕੱਪਾਂ ਵਿੱਚ ਸੋਹਣੇ ਜਿਹੇ ਕਲਰ ਦੀ ਚਾਹ ਪਾ ਕੇ ਤੇ ਉਹ ਦੌੜ ਕੇ ਆ ਜਾਣ ਪੀਣ ਵਾਸਤੇ। ਕਿਉਂਕਿ ਮੋਸਟਲੀ ਇਹ ਹੀ ਹੁੰਦਾ ਹੈ ਕਿ ਬੱਚੇ ਜਿਹੜਾ ਨੇ ਉਹ ਜ਼ਿੱਦ ਕਰਦੇ ਅਸੀਂ ਇਹ ਨਹੀਂ ਪੀਣਾ ਹੈਗਾ, ਤੁਸੀਂ ਕੀ ਬਣਾ ਕੇ ਦੇ ਦਿੱਤਾ ਹੈ ਤੇ ਇਹ ਸਾਨੂੰ ਪਸੰਦ ਨਹੀਂ ਹੈ। ਤੇ ਜੇ ਅਸੀਂ ਉਹਨਾਂ ਨੂੰ ਸੋਹਣੇ ਤਰੀਕੇ ਨਾਲ ਪ੍ਰੈਜ਼ੈਂਟ ਕਰਕੇ ਉਹਨਾਂ ਨੂੰ ਦੇਵਾਂਗੇ, ਜਦੋਂ ਕੋਈ ਚੀਜ਼ ਅੱਛੇ ਤਰੀਕੇ ਨਾਲ ਪੀਣ ਵਾਸਤੇ ਉਹਨਾਂ ਨੂੰ ਬੁਲਾਵਾਂਗੇ ਤੇ ਉਹ ਦੌੜ ਕੇ ਆਪਣੇ ਆਪ ਆ ਜਾਣਗੇ। ਤੇ ਇਹ ਦੇਖੋ ਕਿੰਨੇ ਸੋਹਣੇ ਕਲਰ ਦੀ ਚਾਹ ਹੈ। ਇਹਦੇ ਵਿੱਚ ਹੁਣ ਅਸੀਂ ਥੋੜ੍ਹਾ ਜਿਹਾ ਸ਼ਹਿਦ ਪਾਵਾਂਗੇ ਤੇ ਉਹਨਾਂ ਨੂੰ ਸਰਵ ਕਰ ਦਾਂਗੇ। ਤੇ ਤੁਸੀਂ ਮੇਰੇ ਚੈਨਲ ਨੂੰ ਜਿਹੜਾ ਨਾ ਜ਼ਰੂਰ ਲਾਈਕ ਕੀਤਾ ਕਰੋ ਤੇ ਸਬਸਕ੍ਰਾਈਬ ਕੀਤਾ ਕਰੋ, ਬੈਲ ਨੂੰ ਦਬਾਇਆ ਕਰੋ ਤੇ ਮੈਨੂੰ ਕਮੈਂਟ 'ਚ ਜ਼ਰੂਰ ਦੱਸਿਆ ਕਰੋ ਕਿ ਮੇਰਾ ਚੈਨਲ ਤੁਹਾਨੂੰ ਕੈਸਾ ਲੱਗਦਾ ਹੈ। ਤੇ ਤੁਹਾਡੀਆਂ ਮੁਹੱਬਤ ਦਾ, ਪਿਆਰ ਦਾ, ਇਹਤਰਾਮ ਦਾ ਬਹੁਤ ਬਹੁਤ ਸ਼ੁਕਰੀਆ। ਅੱਲਾ ਹਾਫਿਜ਼।